Sashikal ji sarenu happy rakshabandhan to all my brothers te to all to my sisters and brothers sarenu happy rakshabandhan चलो जी दमन ते सिमरन ने जाना स्कूल ते परनीत ते दमन रेडी हो गए ने दमन ते सिमरन ने परनीत ते दमन ने जाना स्कूल ते रेडी हो गए ने ते मैं कहा चलो तुसी रखड़ी बांधो पहला फिर जायो स्कूल चलो करो शुरू वाहेगुरु का नाम लैके गुरुद्वारे असी बन आए सी रात जेड़ी पसंद हो जेड़े तो मर्जी बांधो बोलो भी नाल मेरे वीर दी रब लंबी उम्र करे मेरी रक्षा करे मेरा वीर लेकिन हैप्पी रक्षाबंधन बोल दो हैप्पी रक्षाबंधन मेरे सारे वीर चलो हुण मुंह मिठा कराओ जब तुम स्कूल आओगे फतेह सुधता फिर बन दो ठीक है सारा खाना सारा पा दे ओ, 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 ओ। वेरी गुड सिर ते हाथ भी रखो भैन दे अरे छोटा है वो क्यों रखूंगा सिर ते ना वड्डा है छोटा नहीं है का बनीत और वड्डा मतलब है वड्डा है भैन दी रक्षा करन की मैं लड्डू के मैं नहीं आया दसो कैट नहीं ज्यादा अमृत ने ले ली कैनेडा च गड्डी सारे बड़ी ही गल है असि तो मूह मिठा कर लिया भी कर लो मस्टैंग केड़ी लई है राय केड़ी लई शिफ्ट ले ली केड़ी लई खड़ जा शिफ्ट सब सालू पर करोला करोला लो जी करोला आ गया रोला राय ने पुआता रोला राजे बाहर निकल के तो दिखा दे यार माई जी लैड लाके दिखा दे सब तो पहला बासी फैमिली वालों तुहानू सारयां नू रखड़ी दियां बहुत बहुत मुबारकां ते मेरे वीरां नू मेरियां भैणां नू ते उम्मीद करदे आं तुसीं सारे वधिया होवोगे ते असीं भी पिंड पहुंच गए जी मेरे वल्लों भी प्यार भरी सति श्री अकाल ते सारयां नू रखड़ी दियां बहुत बहुत मुबारकां ਤੇ ਸਿਮਰ ਦਮਨ ਸਵੇਰੇ ਤੁਸੀਂ ਦੇਖਿਆ ਦਮਨ ਤੇ ਪਰਨੀਤ ਸਕੂਲ ਗਏ ਨੇ ਤੇ ਦਮਨ ਨੇ ਰੱਖੜੀ ਬੰਨ੍ਹਤੀ ਤੇ ਰਹਿ ਗਏ ਸਿਮਰਨ ਤੇ ਫਤਿਹ ਤੇ ਹੁਣ ਸਿਮਰਨ ਤੇ ਫਤਿਹ ਵੇਟ ਕਰਨ ਦੇ ਦਮਨ ਸਿਮਰਨ ਦਮਨ ਦਾ ਤੇ ਉਹਦਾ ਪਰਨੀਤ ਦਾ ਆਉਣਗੇ ਫਿਰ ਰੱਖੜੀ ਬੰਨਣਗੇ ਤੇ ਚਲੋ ਜੀ ਆਪਾਂ ਆ ਕੇ ਮਿਲਦੇ ਹਾਂ ਆਪਾਂ ਥੋੜ੍ਹਾ ਜਾਣਾ ਕੰਮ ਬੈਂਕ ਬੈਂਕ ਜਾਈਏ ਪਹਿਲਾਂ ਇੱਧਰ ਕੀ ਹੋ ਗਿਆ ਮਾਰ ਜੋ ਬੰਦਾ ਫੜ ਲਿਆ ਇੱਕ ਦੇਖੋ ਇੱਧਰ ਇਹ ਪਸ਼ੂ ਕਾ ਮਾਰ ਰਿਹਾ ਨੇ ਕਮਰੇ ਚ ਕਲੰਦਰ ਬੰਦ ਕਰੀਏ ਛੋਟਾ ਜੀ ਬੰਦਾ ਸੁਣ ਚੁੱਪ ਹੋ ਤੂੰ ਆ ਬੰਦਾ ਫੜ ਲਿਆ ਇੱਕ ਇਹ ਬੰਦਾ ਚੋਰੀ ਕਰਨ ਆਇਆ ਸੀ ਘਰੇ ਗੁੱਡ ਮਾਰਨਿੰਗ ਬੋਲੋ ਹੈਪੀ ਰੱਖੜੀ ਕਹਿ ਦੋ ਸਾਰਿਆਂ ਨੂੰ ਵੈਰੀ ਗੁੱਡ ਰੱਖੜੀ ਦੀਦੀ ਆ ਕੇ ਬੰਨਦੀ ਦੀਦੀ ਚੱਲੀ ਹੈ ਤੇ ਫਿਰ ਆ ਕੇ ਬੰਨਦੀ ਹੈ ਠੀਕ ਹੈ ਆਲੋ ਪਟਕਾ ਬੰਨ ਲੋ ਸਾਰਾ ਟੱਬਰ ਵੇਖਣ ਲੱਗਾ ਪਿਆ ਕਿੱਥੇ ਆ ਦੇਖੀ ਖਿੜਕੀ ਚ ਨਾ ਚੜ ਜੇ ਫਤਿਹ ਪੂਰਾ ਖੁਸ਼ ਆ ਦੇਖੀ ਦੇਖੀ ਸਿਮੂ ਦੂਜੇ ਕਮਰੇ ਚ ਵਿੰਡੋ ਚ ਨਾ ਵੜੇ ਦੇਖੋ ਕਿੱਡਾ ਕਿੱਡਾ ਮੋਟਾ ਯਾਰ ਪਿੱਛੋਂ ਹਨਾ ਹੋਰ ਲੰਬਾ ਹੀ ਬਹੁਤ ਮੇਰੇ ਵਰਗਾ ਹੈ ਫੋਨ ਚ ਸਾਰਾ ਦਿਖ ਰਿਹਾ ਉਧਰੋਂ ਨਹੀਂ ਦਿਖਦਾ ਇਧਰ ਆਪਾਂ ਵੀ ਸਾਰੇ ਘਰ ਦੇ ਕੰਮ ਖਤਮ ਕਰ ਲੈਣੇ ਝਾੜੂ ਪੋਚਾ ਤੇ ਇੱਧਰ ਬਣਦੀ ਪਈ ਚਾਹ ਸਿਮਰਨ ਬਣਾ ਲਈ ਚਾਹ ਤੇ ਫਤਿਹ ਨੇ ਨਾ ਨਹਾ ਕੇ ਕੱਪੜੇ ਆਹੀ ਪਾਲੇ ਨੇ ਕਹਿੰਦਾ ਮੈਂ ਇਹੀ ਕੱਪੜੇ ਇਹਨੂੰ ਟੀ ਸ਼ਰਟ ਆਹੀ ਪਸੰਦ ਹੈ ਨਹੀਂ ਨਹੀਂ ਤਾਂ ਕੱਪੜੇ ਚੇਂਜ ਕਰੋ ਟੀ ਸ਼ਰਟ ਚੇਂਜ ਕਰੋ ਚਲੋ ਟੀ ਸ਼ਰਟ ਚੇਂਜ ਕਰੋ ਇੱਧਰ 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 ਦੇਖ ਕੇ ਲਓ ਜੀ ਫਤਿਹ ਨਾ ਤੁਹਾਨੂੰ ਸਾਰਿਆਂ ਨੂੰ ਰੱਖੜੀ ਵਿਸ਼ ਕਰੇਗਾ ਬੋਲੋ ਸਾਰਿਆਂ ਨੂੰ ਹੱਥ ਜੋੜ ਕੇ ਕਹੋ ਸਾਰਿਆਂ ਨੂੰ ਹੈਪੀ ਰੱਖਿਆ ਬੰਧਨ
दिल थैंक यू जिन्होंने नहीं देखा जाके देख लियो नजारे बोलना फिर रक्षा बंधन पूछ पूछ के मुंह आ रहा मेरा करो अपना मुंह ना यार अपने लोग मेरा मां दुख ना देना इधर देखो गोलियां चल रही हैं हैं अमन नु मार रहे हैं गोली अमन नु मैं नु ये तंग कर मार दे अमन बोलता है कहता बड़ा तंग कर दी गोली मार दो मार दे आओ मर गई अमन हाय हाय पते तो अमन मर गई हुन की करिए मुर्गी ने खाबरे वाले फूड दे ले लियो ओए बोल लगे बच गया उठ गई मम्मा इधर मैं ते फतेह पए हां लम्मे ते असी करदे पए हां गल्लां रखड़ियां कि फटाफट फटे पटका बन ते रखड़ी बन्नीए ते फतेह मनदा नहीं फतेह साडा मनदा नहीं फतेह साडे नूं व्लॉगिंग दा बहुत शौक है कहिंदा मैं व्लॉग बनाना ते आ फोन च गेम खेड रहा नाले व्लॉग बना रहा दस्सो कियां बना रहे ਬਾਹਰੋਂ ਦੁਕਾਨ ਤੋਂ ਲਿਆਉਂਦੇ ਆ ਉਵੇਂ ਦੀ ਫੀਲਿੰਗ ਲੈ ਕੇ ਆਪਣੇ ਬ੍ਰੈਡ ਪਕੌੜੇ ਬਣਾਉਣੇ ਅਮਨ ਨੇ ਅੱਗ ਬਾਲ ਲਈ ਬਾਕੀ ਟਾਈਮ ਤੇ ਪਤਾ ਲੱਗੂਗਾ ਨਹੀਂ ਅਮਨ ਨੇ ਅੱਗ ਬਾਲ ਲਈ ਹਾਂਜੀ ਅਮਨ ਅੱਗ ਬਾਲ ਲਈ ਹੈ ਚੱਲ ਰਿਹਾ ਪ੍ਰੋਗਰਾਮ ਬਸ ਸੁਣ ਲੈ ਕਰ ਲੈ ਤਿਆਰ ਅੰਦਰ ਸਮਾਨ ਹਾਂ ਹੋ ਗਿਆ ਤੇ ਬ੍ਰੈਡ ਆ ਗਏ ਆ ਕਰ ਗਰਮੀ ਦੇ ਧੁੱਪੇ ਧਰ ਕੇ ਤਲ ਦੇ ਉੱਥੇ ਕੜਾਈ ਰੱਖ ਕੇ ਤੇ ਬ੍ਰੈਡ ਜਿੰਨੀ ਗਰਮੀ ਪੈਂਦੀ ਪਈ ਆ ਕੁੜੇ ਲੈ ਬੱਠਾ पकौड़े किने कड्डने ना रेहन दे अपने को ऑनलाइन ब्रेड अमन दे आए नी किन्नी मेहनत करनी पैंदी सानू होर ब्रेड पकौड़े खाण इहदे चंगे ते बने बनाए लै आंदे आपां इहदे नाल चंगे ते मैं बने बनाए लै आंदे आपां हलवाई साडा पूरी तैयारी चा मोढे ते रख लिया परना हलवाई अज काला का तुन गंडिया इधरों हलवाई गोरा लगता हलवाई रंग ते पैनिंग होगी धुप्पे पाथियां भन्नदे ना हलवाई
ਤੇ ਜਿਹੜੀ ਦੂਜਾ ਹਲਵਾਈ ਅੱਗ ਬਾਲੇ ਉਹਦੇ ਤਾਂ ਹੋਈ ਵੀ ਨਹੀਂ ਨਹੀਂ ਉਹ ਫਿਰ ਅੱਗ ਬਾਲੀ ਦੋ ਨੇ ਪਾਠੇ ਥੋੜਾ ਭਰਨੀਆਂ ਨੇ ਅੱਛਾ ਚਲ ਆ ਛੇਤੀ ਆ ਖੜ ਜਾ ਕਰ ਦੋ ਜੀ ਆਨਲਾਈਨ ਬ੍ਰੈਡ ਤਾਂ ਆਏ ਨਹੀਂ ਤੂੰ ਤੇਲ ਧਾਰੇ ਚੁੱਲ੍ਹੇ ਤੇ ਨਗਾ ਉੱਪਰ ਉੱਡ ਕੇ ਕੋਈ ਜਾਨਵਰ ਪੈ ਜਾਂਦਾ ਭਾਵੇਂ ਵਿੱਚ ਉਹਦੇ ਪਹਿਲਾਂ ਹੈ ਨਾ ਤੇਲ ਤੇ ਜਾਨਵਰ ਪੈਂਦਾ ਹੈ ਫੜਾ ਹੁੰਦਾ ਕੋਈ ਮੱਖੀ ਮੈਂ ਤੇਲ ਧਾਰੇ ਭਾਵੇਂ ਜਾਨਵਰ ਪੈ ਜਾਂਦਾ ਉੱਡ ਕੇ ਕੋਈ ਵਿੱਚ ਕਲੰਦਰ ਜਾਨਵਰ ਪੈਂਦਾ ਹੁੰਦਾ ਤੇਲ ਚ ਜਾਨਵਰ ਹਾਂ ਜਾਨਵਰ ਹੈ ਵਾਓ ਤੇਰੇ ਅਮਨ ਦੀ ਹਾਂ ਚ ਹਾਂ ਚਾਹੇ ਅਮਨ ਗਲਤ ਕਰੇ ਹੈ ਹੈ ਕਲੰਦਰ ਇਹ ਦੇ ਲੋ ਇਹਨੂੰ ਕਹਿੰਦਾ ਨੰਨਾ ਅੰਧਾ ਧੁੰਦ ਪਿਆ ਹਨਾ ਅੰਧਾ ਧੁੰਦ ਗੋਲੀਆਂ ਅੰਧਾ ਧੁੰਦ ਪਿਆਰ ਹੈ ਕੀਤਾ ਨਹੀਂ ਮਿਲਦਾ ਫੌਜੀ ਵੀਰੇ ਨੇ ਸਾਡਾ ਚੈਨਲ ਅੰਧਾ ਧੁੰਦ ਉਹ ਸ਼ੇਅਰ ਨਹੀਂ ਤਾਂ ਹੁਣ ਸਬਸਕ੍ਰਾਈਬਰ ਆ ਡਿਗੜੇ ਹਨ ਦੁਸ਼ਮਣਾਂ ਬਲਦੇਵ ਸਿੰਘ ਵੀਰ ਜੀ ਸੁਣ ਲਓ ਤੁਹਾਨੂੰ ਟੌਂਟ ਮਾਰਨ ਦੀ ਅਮਨ ਹੋਰ ਵੀ ਜੀ ਲੱਗਦਾ ਨਹੀਂ ਵੀ ਤੁਸੀਂ ਅੰਧਾ ਧੁੰਦ ਫਾਇਰਿੰਗ ਕੀਤੀ ਸਾਡੇ ਚੈਨਲ ਦੇ ਕਰੋ ਕਰੋ ਦੱਬ ਕੇ ਵੇਖੋ ਇਹਨੇ ਧੁੱਪ ਜਿਹੀ ਪਕੌੜੇ ਬਣਾਉਂਦੇ ਆ ਉਹ ਕਹਿੰਦੇ ਕਹਿਣਗੇ ਖਾਣੇ ਤੁਸੀਂ ਮੈਂ ਥੋੜੀ ਖਾਣੇ थले ला अग बहुत ज्यादा बल गई भाई साडा पैरां पर बह के लगा होया कढ़न भरन इधर आपां ने पाते ने दूजे चैनल ते पूरा व्यू आ रहा एक चैनल ते घट व्यू आ रहा हैना मतलब एक चैनल ते पूरा व्यू आ रहा एक आपां इत्थे बैठे दिखा रहे हां ये क्या मैं थाली खाली कर मन मैं थाली च रखने ने थाली खाली कर उधर मारिया भगावगा कैरी च आहो उधर छेड़ देने लाल मिर्चा भी तल लिए आ थोड़ी मिर्चा तल ने अच्छा थाली खाली करती है करती लो जी पहले आपा खावांगे मन पहले चंगा नहीं नहीं आपा खावांगे आपा फिर भूखे रह जाना आपा नु मिलने ने मगर आलू मुक जाने अपने जे ਤੁਹਾਡੇ ਕੋ ਬਹਿ ਕੇ ਕੰਮ ਨਾ ਹੋਵੇ ਤਾਂ ਕੋਈ ਕਰ ਆਪਣ ਵਾਂਗੂ ਕੰਮ ਜ਼ਰੂਰ ਕਰੋ ਕੰਮ ਨਹੀਂ ਛੱਡਣਾ ਕੰਮ ਨਹੀਂ ਛੱਡਣਾ ਆਪਣੇ ਕੰਮ ਨਾਲ ਜਾਣਾ ਬੰਦੇ ਦੇ ਮਰ ਜੋ ਕੀ ਹਾਂ ਜਿਹੜੀ ਵੇਲੜੇ ਚ ਪਾ ਇੰਗੀ ਨਾਲ ਪਕੌੜੇ ਟੇਸਟ ਕਰੀਏ ਨਾ ਹੈ ਵੀ ਕਿਵੇਂ ਦੇ ਬਣੇ ਆਪੇ ਨਹੀਂ ਮੈਂ ਨਾ ਸਿਰਫ ਲੂਣ ਮਿਰਚ ਚੈੱਕ ਕੀਤਾ ਹੁਣ ਕਮੈਂਟ ਵੀ ਨਾ ਆ ਲੂਣ ਮਿਰਚ ਤਾਂ ਪਹਿਲਾਂ ਖਾਈ ਜਾਂਦੇ ਹੋ ਮੈਂ ਨਾਲ ਪਾਣੀ ਰੱਖਿਆ ਹੱਥ ਧੋ ਕੇ ਮੈਂ ਦੁਬਾਰਾ ਅੱਛਾ ਉਹ ਰੱਖਤਾ ਮੈਂ ਤੋੜ ਕੇ ਮੈਂ ਐ ਨਹੀਂ ਕਿ ਪਾਇਆ ਮੂੰਹ ਚ ਤੋੜ ਕੇ ਖਾਦਾ ਨਹੀਂ ਨਹੀਂ ਸਾਡੇ ਸਬਸਕ੍ਰਾਈਬਰ ਸਿਆਣੇ ਨੇ ਉਹਨੂੰ ਪਤਾ ਹੈ ਸਭ ਕੁਝ ਸਭ ਪਤਾ ਵੀ ਸਮਝਦਾਰ ਕੁੜੀਆਂ ਨਹੀਂ ਆਣੀਆਂ ਨਹੀਂ ਹੈਗੀਆਂ ਐਡੀ ਵੱਡੀ ਜਪਾ ਘਰ ਦੀ ਜ਼ਿੰਮੇਵਾਰੀ ਚੁੱਕੇ ਫਿਰ ਤੁਹਾਨੂੰ ਇੰਨੀ ਗੱਲ ਨਹੀਂ ਹੋਣੀ ਕੱਲ ਭੇਵੇਂ ਤੋਂ ਫੋਨ ਆਇਆ ਸੀ ਮੈਂ ਥੋੜੀ ਕਹਿ ਰਹੀ ਸੀ ਕਿ ਪਹਿਲਾਂ ਆਪਾਂ ਹੀ ਤੋਂ ਗਿਆ ਇੱਕ ਇੱਕ ਕੀਮਤੀ ਆਪਣੇ ਵਾਸਤੇ ਕੱਲ ਭੇਵੇਂ ਤੋਂ ਫੋਨ ਆਇਆ ਸੀ ਦੀਦੀ ਦਾ ਉਹ ਵੀ ਬਹੁਤ ਪਿਆਰ ਕਰਦੇ ਨੇ ਤੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਬੜਾ ਵਧੀਆ ਲੱਗਿਆ ਉਹਨਾਂ ਨਾਲ ਅਸਲ 'ਚ ਸਾਨੂੰ ਵੀ ਉਦੋਂ ਪਤਾ ਲੱਗਦਾ ਜਦੋਂ ਤੁਸੀਂ ਦੱਸ ਦਿਓ ਸਾਡੇ ਬਾਰੇ ਕਿਉਂਕਿ ਕਈ ਗੱਲਾਂ ਆਪਣੇ ਬਾਰੇ ਬੰਦੇ ਨੂੰ ਖੁਦ ਨਹੀਂ ਪਤਾ ਹੁੰਦੀਆਂ ਦੂਜੇ ਬੰਦੇ ਨੂੰ ਪਤਾ ਲੱਗਦੀਆਂ ਨੇ ਆਪਣੇ ਮੂੰਹੋਂ ਬੰਦਾ ਸਿਫਤ ਨਹੀਂ ਨਾ ਕਰ ਸਕਦਾ ਵੈਸੇ ਅਸੀਂ ਕਹਿੰਦੇ ਹੁੰਦੇ ਆ ਕਿ ਅਸੀਂ ਕੰਮ ਬੜਾ ਕਰਦੇ ਆ ਕਿ ਹਾਏ ਥੱਕ ਗਏ ਆ ਹਾਏ ਥੱਕ ਗਏ ਆ ਪਰ ਜਦੋਂ ਤੁਸੀਂ ਕਹਿੰਦੇ ਹੋ ਤਾਂ ਗੱਲ ਹੀ ਅੱਡ ਹੈ ਗੱਲ ਸਵਾਦ ਹੀ ਆ ਜਾਂਦਾ ਫਿਰ ਤਾਂ ਨਜ਼ਾਰਾ ਹੀ ਆ ਜਾਂਦਾ ਆਹ ਹਾਰਾ ਤੇਰੇ ਵਰਗੇ ਮੇਰੇ ਵਰਗਾ ਇਹ ਤੇਰੇ ਵਰਗਾ ਮੋਟਾ ਮੋਟਾ ਆਹ ਨੇ ਮੇਰੇ ਵਰਗੇ ਪਤਲੇ ਪਤਲੇ ਬਣ ਦੇ ਕਲੰਦਰ ਲੱਗ ਰਹੇ ਨੇ ਤਾਂ ਬਸ ਪੂਰੇ ਜੀ ਪੂਰੇ ਆ ਬਾਣੀ ਹੋਟਲ ਸਾਈ ਹੋ ਹੋਲੀ ਮੇਰੇ ਤੇ ਛਿੱਟਾ ਨਾ ਪਾਣੀ ਮੈਨੂੰ ਦੱਸ ਮੈਂ ਉੱਥੇ ਬੈਠੀ ਆ ਡਰ ਲੱਗੀ ਜਾਂਦਾ ਮੈਨੂੰ ਅੱਜ ਪਕੌੜੇ ਬੈ ਕੱਢਣ ਲਈ ਆ ਉਹਨੂੰ ਗੰਗਾ ਨੂੰ ਕਹੋ ਚਾਹ ਬਣ ਗਈ ਕਿ ਨਹੀਂ ਗੰਗਾ ਗੰਗਾ ਨੂੰ ਕਹ ਚਾਹ ਬਣ ਗਈ ਗੰਗੇ ਗੰਗਾ ਹੈ ਜੀ ਜੀ ਗਗਨ गगन बच्चे नो ट्यूशन पढ़ा रही है अच्छा आज तो गगन के बच्चे ट्यूशन वाले शुरू हो गए ना बहुत बिजी लाइफ हो गई अमन दी गगन ने बहुत चंगा तू दो पैसे कमा दोने पैकेट कड़े ने और किन्ने दा पेस्ट दा किन्ना पिया थोड़ा आलू वाला बंडियां नु बुला लियो क्यों ਇਹ ਦੇਖੋ 5 ਮਿੰਟ ਲੱਗਣੇ ਖਤਮ ਹੋਣ ਚ ਇਹ ਜਦੋਂ ਖਾਣ ਲੱਗ ਗਏ ਤੂੰ ਦੇਖੀ ਇਹ ਅਮਨ ਅੱਗ ਘਟ ਗਈ ਆਜੋ ਕਿੰਨੇ ਕਰਾਏ ਆਲੋ ਆ ਪਾਉਸ ਲਈ ਜਾਓ ਨਾਲ ਹਾਂ ਕਿਵੇਂ ਬਣੇ ਨੇ ਦੱਸਤਾ ਦੂਜੇ ਚੈਨਲ ਦੱਸਤਾ ਵਧੀਆ ਬਣੇ ਨੇ ਉਤਰੇ ਬੋਲਣ ਵੀ ਨਹੀਂ ਡਏ ਹੈਗੇ ਕਿਵੇਂ ਬਣੇ
ਮੰਮੀ ਨੇ ਦੱਸਿਆ ਉਧਰ ਆਵਾਜ਼ ਨਹੀਂ ਨਿਕਲਣ ਦੀ ਜੇ ਤੁਹਾਨੂੰ ਹਲਵਾਈ ਸਾਡਾ ਘੈਂਟ ਲੱਗਿਆ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਹਲਵਾਈ ਦਾ ਚੇਲਾ ਨੀ ਹੈਗਾ ਚੇਲਣ ਇਹ ਜੋ ਕੁਛ ਮਰਜ਼ੀ ਲਾ ਲੋ ਚੇਲਾ ਚੇਲਣ ਮਰਜ਼ੀ ਲਾ ਕਿਤੇ ਹਲਵਾਈ ਨੂੰ ਮੈਨੂੰ ਆਰਡਰ ਹੀ ਆਉਣ ਲੱਗ ਪੈਣ ਮੈਨੂੰ ਕਿਤੇ ਆਰਡਰ ਹੀ ਆਉਣ ਲੱਗ ਪੈਣ ਕਿ ਹਲਵਾਈ ਤੋਂ ਹੀ ਕਹਿ ਰਹੇ ਕਮੈਂਟ ਕਰਿਓ ਕਿਤੇ ਕਹਿਣ ਆ ਜਾਓ ਇੱਧਰ ਆਰਡਰ ਆਉਣ ਲੱਗ ਪਏ ਜਾਇਆ ਕਰੀ ਉੱਥੇ ਤਲ ਤਲ ਕੱਢੀ ਆਇਆ ਕਰੀ ਬਾਹਰ ਉਹ ਫਿਰ ਅਮਨ ਨੂੰ ਨਾਲ ਭਰਨ ਜਾਣਾ ਪੈਣਾ ਚਲੋ ਨੀਤ ਤੁਸੀਂ ਖਾ ਲੇ ਪਰਨੀਤ ਮੈਨੂੰ ਬੈਠ ਦੋ ਫਿਰ ਮੰਮਾ ਨੂੰ ਹੰਗਰੀ ਪੁਆਇੰਟ ਤੋਂ ਤੇ ਇੱਕ ਆਈ ਹੋਈ ਬੀਕਾਨੇਰ ਵਾਲਿਆਂ ਤੋਂ ਅੱਜ ਨਾ ਮੈਚਿੰਗ ਹੋਈ ਹੋਈ ਆ ਗ੍ਰੀਨ ਬੜੀ ਅਮਣ ਆਪਾਂ ਨੂੰ ਬਸ ਥੋੜ੍ਹੀ ਜਿਹੀ ਪਾ ਮੈਂ ਤਾਂ ਇੱਕ ਦੋ ਤਾਂ ਉੱਥੇ ਖਾ ਲਿਆ ਮੈਂ ਵੀ ਖਾਧੇ ਉੱਥੇ ਦੋ ਤਿੰਨ ਦੋ ਖਾਧੇ ਮੈਂ ਉੱਥੇ ਤਾਂ ਵੱਖਰਾ ਕਰਦੇ ਡੇਢ ਕਿਲੋ ਦਾਲ ਆਲੋ ਜੀ ਫੇਰ ਆ ਗਏ ਦਾਲ ਵਾਲੇ ਸਤਿ ਸ੍ਰੀ ਅਕਾਲ ਚਾਚਾ ਸਤਿ ਸ੍ਰੀ ਅਕਾਲ ਬੁਲਾ ਦੋ ਪਕੌੜੇ ਮੁੱਕ ਗਏ ਹੁਣ ਚਲੋ ਕੋਈ ਗੱਲ ਆ ਤੁਹਾਡਾ ਡੱਬਾ ਅੱਡ ਕੱਢਿਆ ਸੁੱਚਾ ਹੀ ਗਿਆ ਕਿ ਚਾਚੇ ਨੂੰ ਹਾਂਜੀ ਹੈ ਘਰੇ ਕੰਧਾਂ ਨੂੰ ਲੱਗੇ ਨੇ ਕੱਦੂ ਚਾਚੇ ਦੀਆਂ ਨੂੰ ਫੜਾ ਗਿਆ ਮੈਨੂੰ ਬੇਲ ਤਾਂ ਕੋਈ ਲਾਈ ਮੈਂ ਤਾਂ ਬੰਦ ਕਰਤਾ ਬੰਦ ਕਰਤਾ ਕਿਉਂ ਨਾਲੇ ਵਧੀਆ ਦਿਲ ਲੱਗ ਰਹਿੰਦੇ ਸਬਜ਼ੀ ਬਣਾਉਂਦੇ ਲਾਂਦੇ ਹੀ ਤਾਂ ਸੁੱਕ ਜਾਂਦੇ ਫਿਰ ਮਾਂ ਵਗ ਜਾਣਾ ਵੀ ਨੇ ਮੇਰਾ ਮੁਰਦਾ ਨਹੀਂ ਇਹ ਤਾਂ ਗੱਲ ਹੈ ਤੂੰ ਸੁੱਕ ਜਾਂਦੀ ਚੱਲ ਮਨ ਦਾਲ ਕੱਦੂ ਬਣਾਓ ਫਿਰ ਅੱਜ ਆਪਾਂ ਦਾਲ ਕੱਦੂ ਨਾਲੇ ਮੈਂ ਹੈ ਦਾਲ ਕੱਦੂ ਬਣਾ ਲੈਨੇ ਆਪਾਂ ਬਣਾਓ ਮੈਂ ਤਾਂ ਖਰਚੀ ਦੇ ਲੈ ਕੇ ਜਾਵਾਂ ਨਾ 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 ਸਾਡਾ ਤਾਂ ਆਪਣਾ ਟੱਬਰ ਬੜਾ ਵੱਡਾ ਖਰਚੀ ਕਿੱਥੇ ਲੈ ਮੈਂ ਨੀ ਇੰਨੀ ਕੁ ਵੀ ਨਹੀਂ ਦੇਣੀ ਆਈ ਇੰਨੀ ਕੁ ਵੀ ਨਹੀਂ ਦੇਣੀ ਆਈ ਕਾਨੂੰਨ ਵੱਧ ਪੜਿਆ ਅਮਨ ਨੇ ਕਾਨੂੰਨ ਪੜਿਆ ਮੈਨੂੰ ਲੱਗਦਾ ਕੁਲਵਿੰਦਰ ਨੇ ਕਾੜਾ ਆਇਆ ਮੇਰੇ ਘਰਦਿਆਂ ਨੇ ਲਾਇਆ ਮੇਰਾ ਲਾ ਲੂ ਜਾਂ ਕਿਧਰੇ ਵੜ ਗਿਆ ਉਹ ਕੁਲਵਿੰਦਰ ਰੋਟੀਆਂ ਪਕਾ ਕਰਦੇ ਉਹ ਮੁੱਦਿਆਂ ਦੇ ਲੜ ਬਾਹਰ ਨੀ ਲੜਨਾ ਹੈਗਾ ਤੇ ਦਮਨ ਹੈਗੀ ਜੀ ਸਟੇਡੀਅਮ ਦਮਨ ਹਜੇ ਤੱਕ ਆਈ ਨੀ ਦਮਨ ਦੀਆਂ ਗੇਮਾਂ ਚੱਲ ਰਹੀਆਂ ਜਿਵੇਂ ਤੁਹਾਨੂੰ ਪਤਾ ਤੇ ਦਮਨ ਸਵੇਰੇ ਹੀ ਰੱਖੜੀ ਬੰਨ ਕੇ ਪਰਨੀਤ ਦੇ ਚਲੀ ਗਈ ਸੀ ਤੇ ਹੁਣ ਦਮਨ ਦੀ ਰੱਖੜੀ ਫਤਿਹ ਨੂੰ ਸਿਮਰਨ ਬੰਨੇਗੀ ਫਤਿਹ ਰੁੱਸ ਕੇ ਕਿਉਂ ਬੈਠੇ ਤੁਸੀਂ ਅਮਨ ਰੀਲ ਬਣਾ ਫਤਿਹ ਸਿੱਧੇ ਹੋ ਕੇ ਬੈਠੋ ਆਓ ਇੱਥੇ ਸਮਾਈਲ ਕਰਕੇ ਰੱਖੜੀ ਬੰਨਣੀ ਹੈ ਚੱਲ ਫਤਿਹ ਇੱਧਰ ਆ ਪੁੱਤ ਫਤਿਹ ਇੱਧਰ ਆਓ ਸ਼ਰਾਰਤੀ ਬੱਚੇ ਉਹ ਪਿੱਛੇ ਕਰ ਦਿਓ ਪੜਦੇ ਉਹ ਫਿਰ ਦੀਦੀ ਨੂੰ ਪਰਨੀਤਾ ਬਣਾ ਕੇ ਉਹ ਬਹਿ ਗਿਆ ਛਾਲ ਮਾਰ ਕੇ ਸੋਫੇ ਤੇ
ਗਿਆ ਪਨੀਰ ਦੀ ਮੰਮਾ ਦੋਗੀ ਕਿਉਂਕਿ ਮੈਂ ਅਮਰ ਦੇ ਕਿੰਨਾ ਫਲਕਾਰਾ ਲੈ ਕੇ ਆਈ ਬਸ ਉਦਾਂ ਹੀ ਫੀਲਿੰਗ ਆਈ ਦਾ ਫੀਲਿੰਗ ਹੈ ਨੇ ਮਰ ਜਾਣਾ ਫਿਰ ਅਸੀਂ ਰਾਜ ਨੂੰ ਬੰਨਣ ਜਾਣਾ ਸੀ ਜਿਹੜਾ ਹਾਂ ਇਸ ਵਾਰ ਸਾਨੂੰ ਨਾ ਉਹਨਾਂ ਚਾ ਨਹੀਂ ਹੈਗਾ ਰੱਖਣੇ ਜਿੰਨਾ ਪਿਛਲੀ ਅਮਰ ਚੱਲ ਬੰਨ ਉਤਾਰ ਦੇ ਲਓ ਜੀ ਭਾਜੀ ਨੂੰ ਲਿਆਓ ਵੱਡੇ ਵੱਡੇ ਨੋਟ ਲੈ ਆਓ ਭਾਜੀ ਅੱਜ ਆਈ ਤਾਂ ਫਿਰ ਬੈਂਕ ਵਾਲੇ ਨੋਟ ਆਉਣ ਅੱਜ ਹੈ ਗਰਮ ਗਰਮ ਕਲਵਿੰਦਰ ਆਈ ਕਲਵਿੰਦਰ ਆ ਲੋ ਉਹ ਰੱਖੜੀ ਬੰਨਣੀ ਮੈਂ ਬੰਦੀ ਮੈਂ ਲੱਗੀ ਤੁਹਾਡੇ ਵੀ ਹਾਂ ਮੈਂ ਬੰਨਣੀ ਉਹਦੇ ਭਾਜੀ ਕਿਹੜਾ ਕਲਰ ਲਾਈ ਪਸੰਦ ਕਰੋਗੇ ਬਸ ਨਹੀਂ ਮੈਂ ਬਣਾਣੀ ਇੱਥੇ ਤੂੰ ਮੇਰੀ ਤੇ ਪਾਪਾ ਦੀ ਬਣਾ ਲੈ ਲੈਟ ਜੈਲੋ ਬਣਾਣਾ ਲੈਟ ਜੈਲੋ ਆਡੀਅנס ਬੈਠ ਆਡੀਅנס ਸਾੜੀਆਂ ਵਾਲੇ ਇੱਧਰ ਦੇਖੋ ਕੀ ਚੱਲ ਰਿਹਾ ਹੈ ਦਮਨ ਨੂੰ ਮਿਸ ਕਰ ਰਹੇ ਹੋ ਦਮਨ ਨੂੰ ਨਾ ਕਿਉਂ ਕਿੰਨੇ ਖਰਾਬ ਨੇ ਸਾਰੇ ਖਾ ਕੇ ਦੋਸਤਾ ਚਲ ਭੈਣ ਦੇ ਸਿਰ ਤੇ ਹੱਥ ਰੱਖੋ ਸਾਲੀ ਦੇ ਵੀ ਤੇ ਜੀਜੇ ਸਾਲੀ ਦਾ ਪਿਆਰ ਹੈ ਜੀਜੇ ਨੇ ਸਾਲੀ ਦੇ ਸਿਰ ਤੇ ਹੱਥ ਰੱਖਿਆ ਹੈ ਹੋਰ ਕੀ ਹੈ ਹੋਰ ਕਿਤੇ ਬੰਨਣੀ ਹੈ ਮੈਂ ਕਲਿੰਦਰ ਤੇ ਬੰਨਣੀ ਉਹਨੂੰ ਆਵਾਜ਼ ਮਾਰ ਕਲਾਤੀ ਹੁਣ ਰੱਖੜੀ ਬੰਨਤੀ ਹੋਣਾ ਸ਼ਗਨ ਹੋ ਗਿਆ ਹੋਣਾ ਬੈਠੋ ਤੁਸੀਂ ਗਗਨ ਆ ਜਾ ਜਾ ਅਮਨ ਆਵਾਜ਼ ਮਾਰ ਕਲਿੰਦਰ ਨੂੰ ਗਣ ਪੂਰਾ ਖਾਈ ਲੱਡੂ ਹੈ ਨੀ ਹੋਰ ਲੱਡੂ ਮੋਕ ਕੇ ਤੁਸੀਂ ਦੋ ਡੱਬੇ ਪਹਿਲਾਂ ਖਾ ਗਏ ਰੰਗ ਤਾਂ ਪਹਿਲਾਂ ਸੁੱਕਣ ਵਾਲਾ ਪੱਕਾ ਆਉਂਦਾ ਥੋੜਾ ਜਿਹਾ ਰੰਗ ਮਿੱਤਰਾਂ ਦਾ ਪੱਕਾ ਆਏ ਅੱਜ ਕਲਵਿੰਦਰ ਨੇ ਮੈਨੂੰ ਟਾਂਟ ਮਾਰਤਾ ਕਹਿੰਦੇ ਜਿਹੜਾ ਬੰਦਾ ਕੰਮ ਕਰਦਾ ਉਹਦਾ ਰੰਗ ਪੱਕਾ ਹੀ ਹੁੰਦਾ ਤੇ ਹੁਣ ਜਿਹੜਾ ਮੇਰੇ ਵਰਗਾ ਨਹੀਂ ਕਰਦਾ ਉਹਦਾ ਰੰਗ ਗੋਰਾ ਹੁੰਦਾ ਹੁਣ ਜਿਹੜਾ ਅੰਦਰ ਬਹਿ ਕੇ ਕੰਮ ਕਰਨੇ ਉਹਦਾ ਰੰਗ ਗੋਰਾ ਹੁੰਦਾ ਜਿਹੜਾ ਬਾਹਰ ਕੰਮ ਕਰਦਾ ਅੱਛਾ ਜੀ ਕੋਈ ਗੱਲ ਹੀ ਸੁਣ ਲਓ ਜੀ ਸੁਣ ਲਓ ਪਰ ਆਪਾਂ ਕੁਝ ਕਹਿ ਵੀ ਨਹੀਂ ਸਕਦੇ ਇਸ ਟਾਈਮ ਕਲਵਿੰਦਰ ਦੇ ਪੱਖ 'ਚ ਭੈਣਾਂ ਬਹੁਤ ਨੇ ਕੈਨੇਡਾ ਕੈਨੇਡਾ ਅਮਰੀਕਾ ਤੋਂ ਉਹ ਮਿੱਤਰਾਂ ਦਾ ਰੰਗ ਪੱਕਾ ਵੀ ਵਰਗਾ ਉਹ ਕੰਮ ਹੋ ਗਿਆ ਨਹੀਂ ਦੇਖਿਓ ਆਏ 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 ਲਿਆ ਹੁਣ ਜਾਈਏ ਅਸੀਂ ਆਏ ਨੀ ਮਾਂ ਛੱਡ ਕੇ ਜਾਈ ਕਿਉਂ ਅੱਛਾ ਦੀਦੀ ਨੂੰ ਫਿਰ ਦਿੱਤਾ ਨੀ ਗਿਫਟ ਤੁਸੀਂ ਰੱਖੜੀ ਬਣਾਈਏ ਮੈਂ ਕਿਹਾ ਦਵਾਂ ਆਹ ਦੇਖ ਲਓ ਜੀ ਜ਼ੋਰ ਹੈ ਭਾਈਆਂ ਦਾ ਪੂਰਾ ਹੈ ਕਹਿੰਦਾ ਮੈਂ ਕਿਹਾ ਦਵਾਂ ਇਹਨੇ ਨਹੀਂ ਦਿੱਤਾ ਤੈਨੂੰ ਠੀਕ ਹੈ ਲੈ ਭਾਈ ਸਭ ਦੀ ਨੂੰ ਦੇਣਾ ਚਾਹੀਦਾ ਸੀ ਸਿਮਰਨ ਦੇਖ ਹੁਣ ਤੂੰ ਅਸੀਂ ਇਹਨਾਂ ਦੀ ਰੱਖਸ਼ਾ ਹਾਂ ਇਹਨਾਂ ਦੀ ਰੱਖਸ਼ਾ ਹੀ ਹੋਈ ਹੈ ਰੱਖਿਆ ਕੋਈ ਹੋਈ ਹੈ ਰੱਖਿਆ ਥੋੜੀ ਹੋਈ ਹੈ ਹੈ ਰੱਖਿਆ ਤਾਂ ਅਗਰ ਥੋੜੀ ਹੋਈ ਹੈ ਸਹੀ ਗੱਲ ਤੁਸੀਂ ਦੇਤਾ ਮਨ ਨੂੰ ਸਕਣ ਲੈ ਕੱਢੋ 2 ਰੁਪਏ ਦਿਓ ਮਨ ਨੂੰ ਗੂਗਲ ਪੇ ਕਰੂਗਾ ਗੂਗਲ ਪੇ ਚਲ ਕਰ ਦਿਓ ਫਿਰ ਇਹਨੂੰ ਪੈਸੇ ਗੂਗਲ ਪੇ ਨਾਲ ਤਿਆਰ ਹੋ ਗਿਆ ਜਾਣ ਨੂੰ ਨਹੀਂ ਨਹੀਂ ਦੱਸੋ ਜੋ ਅਸੀਂ ਪਨੀਰ ਨੂੰ ਆਪਣੇ ਦਾ ਪੰਗ ਬੜੇ ਐਰੋਪਲੇਨ ਤੇ ਉਹ ਵੀ ਨਹੀਂ ਬਣਾਇਆ ਕੌਣ ਰੱਖ ਦੇਗਾ ਉਹ ਦੰਮੂ ਨਹੀਂ ਉੱਥੋਂ ਤੱਕ ਹੀ ਆਉਣਾ ਤੈਨੂੰ ਹੁਣ ਕੌਣ ਕਰਾਊਗਾ ਮੇਰੇ ਤਾਂ ਵੀ ਮੰਮਾ ਸੋਗਾ ਹਾਂ ਮੰਮੀ ਨੂੰ ਸੁੱਤੀ ਰਹਿਣ ਦੋ ਕੱਲੀ ਸੁੱਤੀ ਰਹਿਣ ਦੋ ਕਹਿੰਦਾ ਕਿਉਂ ਦਾਦੀ ਨਾਲ ਸੌਂ ਜੂਗੀ ਨਹੀਂ ਜਣਾ ਨਹੀਂ ਪੈਣਾ ਕਰਨ ਓਏ ਰੋਏ ਓਏ ਯਾਰ ਓਏ ਨਹੀਂ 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 ਚੱਲ ਚੱਲ ਮਜ਼ਾਕ ਕਰਨ ਦੇ ਚੱਲ ਚਾਚੂ ਮਜ਼ਾਕ ਪਾਪਾ ਮਜ਼ਾਕ ਕਰ ਦੇ ਬਸ ਮਤ ਰੋਣਾ ਨਹੀਂ ਬੁੱਤ ਫਿਰ ਮੈਂ ਭੇਜਣਾ ਨਹੀਂ ਸਕੂਲ ਵਾਲੇ ਬੂਟੀ ਪਾ ਕੇ ਚੱਲ ਪਿਆ ਕਿ ਸਵੇਰੇ ਸਕੂਲ ਆਉਣਾ ਉਧਰੋਂ ਵੀਰਾ ਇਕੱਲਾ ਰਹਿ ਗਿਆ ਨਾਣਾ ਰਹਿ ਗਿਆ ਵੀਰੇ ਪਰ ਨਹੀਂ ਚੱਲ ਨਹੀਂ ਕਹਿੰਦਾ ਜਾਣਾ ਤਾਂ ਹੈ ਨਹੀਂ ਪੁੱਛ ਲਓ ਇਹਨੂੰ ਇੱਧਰ ਦੇਖ ਕਿ ਅੱਛਾ ਤੁਸੀਂ ਜਾਓ ਮੈਂ ਤਾਂ ਪਾਪਾ ਆ ਜਾਾਂਗੇ ਚਲੋ ਜਾਓ ਤੁਸੀਂ ਜਾਓ ਜਾਓ ਨਹੀਂ ਇਹਨੂੰ ਤੁਸੀਂ ਆਪਣੇ ਨਾਲ ਬਿਠਾਇਓ ਨਾ ਦੇਖਣਾ ਫਤਿਹ ਨੂੰ ਹਾਂ ਇਹਨਾਂ ਨਾਲ ਭੇਜੋ ਇਹਨਾਂ ਤੁਸੀਂ ਬੈਠੋ ਸ਼ਾਇਦ ਚਲ ਠੀਕ ਹੈ ਕਿਦਣਾ ਬੈਠਣਾ ਤੁਸੀਂ ਕਿੱਥੇ ਜਾਏ ਸਾਰੇ ਹਾਂ ਮੈਂ ਤਾਂ ਆਰਨ ਬੈਠਣਾ ਮਾਰ ਚੋ ਕਿੱਥੇ ਦੇਖੋ
ਤੇ ਇੱਕ ਕਮੈਂਟ ਆਇਆ ਜੀ ਕਿਰਨਪ੍ਰੀਤ ਕੌਰ ਦਾ ਤੇ ਉਹ ਕਹਿੰਦੇ ਮੈਂ 3 ਕਮੈਂਟ ਕੀਤੇ ਤੇ ਤੁਸੀਂ ਰਿਪਲਾਈ ਨਹੀਂ ਕੀਤਾ ਹੈ ਇਹੋ ਜੀ ਕੋਈ ਗੱਲ ਨਹੀਂ ਜੀ ਅਸੀਂ ਰਿਪਲਾਈ ਤੁਹਾਨੂੰ ਲਿਖ ਕੇ ਕਰਤਾ ਹੋਣਾ ਬੋਲ ਕੇ ਨਹੀਂ ਕੀਤਾ ਹੋਣਾ ਤੇ ਉਹ ਕਹਿੰਦੇ ਗੁੱਸਾ ਨਾ ਕਰਿਓ ਅਮਨ ਮੇਰੇ ਵਰਗੀ ਹੈ ਅਮਨ ਮੇਰੇ ਵਾਂਗੂ ਬੋਲਦੀ ਹੈ ਚੁਸਤ ਹੈ ਗੁੱਸੇ ਵਾਲੀ ਕੋਈ ਗੱਲ ਨਹੀਂ ਜੀ ਸਭ ਦਾ ਆਪੋ ਆਪਣਾ ਸੁਭਾਅ ਹੁੰਦਾ ਕੋਈ ਸੱਚ ਹੋ ਸੱਚ ਹੀ ਰਹਿਣਾ ਜੀ ਬੋਲਦੇ ਹਾਂ ਕੋਈ ਚੱਕਰ ਹੀ ਨਹੀਂ ਅੱਗੇ ਉਹ ਟਾਈਮ ਹੁੰਦਾ ਸੀ ਵੀ ਲੋਕ ਕਹਿੰਦੇ ਹੁੰਦੇ ਸੀ ਵੀ ਮੈਨੂੰ ਇਹ ਨਾ ਕੋਈ ਕਵੇ ਕਿ ਉਹ ਬਹੁਤ ਹੁਸ਼ਿਆਰ ਹੈ ਬਹੁਤ ਚਲਾਕ ਹੈ ਅੱਜ ਉਹ ਟਾਈਮ ਹੈ ਅੱਜ ਆਪਾਂ ਕਹਿੰਦੇ ਵੀ ਸਾਨੂੰ ਲੋਕ ਕਹਿਣ ਵੀ ਉਹ ਬਹੁਤ ਹੁਸ਼ਿਆਰ ਹੈ ਬਹੁਤ ਚਲਾਕ ਨੇ ਤੇ ਕੋਈ ਚੱਕਰ ਨਹੀਂ ਕੋਈ ਗੁੱਸੇ ਵਾਲੀ ਗੱਲ ਹੀ ਨਹੀਂ ਗੁੱਸੇ ਵਾਲੇ ਬੰਦੇ ਦੇ ਲਾਗੋਂ ਦੀ ਲੰਘਦੇ ਆਪਾਂ ਗੁੱਸੇ ਗੁੱਸਾ ਕਿਹੜੀ ਗੱਲ ਦਾ ਕਰਨਾ ਸਾਰੇ ਆਪਣੇ ਭੈਣ ਭਰਾ ਨੇ ਹਨਾ ਕੁਝ ਚੰਗਾ ਦੱਸਦੇ ਨੇ ਤੇ ਕੋਈ ਮਾੜੀ ਗੱਲ ਤਾਂ ਹੈ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਥੈਂਕ ਯੂ ਤੁਹਾਡਾ ਕਿਰਨਪ੍ਰੀਤ ਕੌਰ ਜੀ ਕਮੈਂਟ ਕਰਨ ਲਈ ਕੀ ਹੋ ਗਿਆ ਗਾਈਸ ਤੂੰ ਮੇਰਾ ਵਲੌਗ ਸ਼ੁਰੂ ਕਰ ਜਾ ਐ ਕਹਿੰਦੀ ਆ ਗਾਈਸ ਮੈਂ ਜਾ ਰਿਹਾ ਅੱਜ ਚਲੋ ਗਾਈਸ ਓਕੇ ਓਕੇ ਫਤਿਹ ਆ ਜਾਓ ਮਾਰ ਕੇ ਸਤਿ ਸ੍ਰੀ ਅਕਾਲ ਕਿਵੇਂ ਸਲੂਟ ਮਾਰ ਕੇ ਸਤਿ ਸ੍ਰੀ ਅਕਾਲ ਇਹ ਕਿਹੜੀ ਸਤਿ ਸ੍ਰੀ ਅਕਾਲ ਇਹ ਫੌਜੀ ਦੇ ਮੁੰਡੇ ਸਲੂਟ ਮਾਰ ਕੇ ਸਤਿ ਸ੍ਰੀ ਅਕਾਲ ਬੁਲਾਉਂਦੇ ਨੇ ਚਲੋ ਚਲੋ ਜੀ ਚੰਗਾ ਜੀ ਬਾਏ ਬਾਏ ਸਾਨੂੰ ਮਿਲਾਂਗੇ ਨੈਕਸਟ ਵਲੌਗ ਨਾਲ ਸਾਰਿਆਂ ਨੂੰ ਬਾਏ ਬਾਏ